ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ। ਤੇ ਅੱਜ ਗੱਲ ਕਰਾਂਗੇ ਸਭ ਤੋਂ ਚਰਚਿਤ ਮੁੱਦੇ ਦੇ ਬਾਰੇ। ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਭਾਵੇਂ ਕਿ ਬਹੁਤ ਸਾਰੇ ਭਾਈਚਾਰਿਆਂ ਦੇ ਵਿੱਚ ਅਜਿਹੀਆਂ ਘਟਨਾਵਾਂ ਦੇਖਣ ਸੁਣਨ ਨੂੰ ਮਿਲ ਜਾਂਦੀਆਂ ਨੇ, ਪਰ ਅੱਜ ਪਰਟੀਕੂਲਰਲੀ ਅਸੀਂ ਇੰਡੀਜਨਸ ਕਮਿਊਨਿਟੀ ਦੇ ਬਾਰੇ ਗੱਲ ਕਰਾਂਗੇ। ਤੇ ਕਹੀਏ ਤਾਂ ਅਮਰੀਕਾ ਅਤੇ ਕੈਨੇਡਾ ਦੁਨੀਆ ਦੇ ਸਭ ਤੋਂ ਵੱਧ ਸੱਭਿਅਕ ਦੇਸ਼ ਮੰਨੇ ਜਾਂਦੇ ਆ। ਦੁਨੀਆ ਉਹਨਾਂ ਤੇ ਮਾਣ ਕਰਦੀ ਹੈ, ਪਰ ਹੁਣ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ सूबे तो एक अजिही खबर आई है ਜਿਹੜੇ ਰੌਂਗਟੇ ਤਾਂ ਖੜੇ ਕਰਦੀ ਹੈ, ਇਨਸਾਨੀਅਤ ਤੇ ਸੱਭਿਅਤਾ ਨੂੰ ਵੀ ਦਾਗਦਾਰ ਕਰਦੀ ਹੈ। ਸੂਬੇ ਦੇ ਵਿੱਚ 19ਵੀਂ ਸਦੀ ਦੇ ਦੂਜੇ ਅੱਧ ਤੋਂ 20ਵੀਂ ਸਦੀ ਦੇ ਦੂਜੇ ਅੱਧ ਤੱਕ ਇੱਕ ਅਜਿਹਾ ਸਕੂਲ ਚੱਲਦਾ ਰਿਹਾ ਜਿਸ ਦੇ ਕਬਰਿਸਤਾਨ ਦੇ ਵਿੱਚ 215 ਵਿਦਿਆਰਥੀਆਂ ਦੇ ਪਿੰਜਰ ਮਿਲੇ। ਇਹਨਾਂ ਵਿੱਚ 3 ਸਾਲ ਦੇ ਬੱਚੇ ਵੀ ਸੀ ਤੇ ਇਹਨਾਂ ਪਿੰਜਰਾਂ ਨੂੰ ਇੱਕ ਨਵੀਂ ਤਕਨੀਕ ਦੇ ਰਾਹੀਂ ਲੱਭਿਆ ਗਿਆ। ਇਹ ਬੱਚੇ ਕੌਣ ਸਨ, ਕਿਉਂ ਮਾਰੇ ਗਏ, ਬੱਚਿਆਂ ਦੇ ਸੰਕੂਲ ਕੰਪਲੈਕਸ ਦੇ ਵਿੱਚ ਕਬਰਿਸਤਾਨ ਦੀ ਲੋੜ ਕਿਉਂ ਪਈ, ਇਹ ਬੱਚੇ ਕੈਨੇਡਾ ਦੇ ਆਦੀਵਾਸੀਆਂ ਦੇ ਸੀ? ਬਹੁਤ ਸਾਰੇ ਸਵਾਲ ਹੈ। ਕੈਨੇਡਾ ਜਿਸ ਨੂੰ ਦੁਨੀਆ ਦਾ ਸਵਰਗ ਵੀ ਕਿਹਾ ਜਾਂਦਾ ਹੈ, ਆਖਿਰ ਇਹ ਕੈਸਾ ਸਵਰਗ ਹੈ? ਰਹਿਣ ਪੱਖੋਂ ਦੁਨੀਆ ਦੇ ਬਿਹਤਰੀਨ ਮੁਲਕਾਂ ਦੇ ਵਿੱਚੋਂ ਇੱਕ ਹੈ, ਪਰ ਫਿਰ ਇਹ ਸਵਾਲ ਖੜਾ ਹੁੰਦਾ ਹੈ ਕਿ ਆਖਿਰ ਇਹ ਕੈਸਾ ਸਵਰਗ? ਖਬਰ ਦੇ ਉੱਤੇ ਝਾਤ ਮਾਰੀਏ ਤਾਂ ਕੈਮਲੂਪਸ ਬ੍ਰਿਟਿਸ਼ ਕੋਲੰਬੀਆ ਦੇ ਇੱਕ ਸਾਬਕਾ ਰੈਜ਼ੀਡੈਂਸ਼ੀਅਲ ਸਕੂਲ ਦੀ ਸਾਈਟ ਉੱਤੇ 215 ਬੱਚਿਆਂ ਦੀਆਂ ਅਸਥੀਆਂ ਮਿਲੀਆਂ। ਕੈਮਲੂਪਸ ਅਤੇ ਸੈਕਵੈਪਮੈਕ ਫਰਸਟ ਨੇਸ਼ਨ ਦੇ ਚੀਫ ਰੋਜਨ ਕੈਸੀਮੀਅਰ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਆਖਿਆ ਸੀ ਕਿ ਇਹਨਾਂ ਅਸਥੀਆਂ ਦਾ ਪਿਛਲੇ ਵੀਕਐਂਡ ਜ਼ਮੀਨ ਨੂੰ ਭੇਦਣ ਵਾਲੇ ਰਡਾਰ ਸਪੈਸ਼ਲਿਸਟ ਰਾਹੀਂ ਪਤਾ ਲਗਾਇਆ ਗਿਆ। ਕੈਸੀਮੀਅਰ ਨੇ ਆਖਿਆ ਕਿ ਇਸ ਤਰ੍ਹਾਂ ਦੇ ਨੁਕਸਾਨ ਬਾਰੇ ਕਦੇ ਵੀ ਨਹੀਂ ਸੋਚਿਆ ਜਾ ਸਕਦਾ ਸੀ। ਇਸ ਬਾਰੇ ਚਰਚਾ ਤਾਂ ਬਹੁਤ ਹੋਈ, ਪਰ ਕੈਮਲੂਪ ਇੰਡੀਅਨ ਰੈਜ਼ੀਡੈਂਸ਼ੀਅਲ ਸਕੂਲ ਦੇ ਇਸ ਪੱਖ ਦੇ ਦਸਤਾਵੇਜ਼ ਕਦੇ ਤਿਆਰ ਨਹੀਂ ਕੀਤੇ ਗਏ। ਕੈਸੀਮੀਅਰ ਨੇ ਆਖਿਆ ਕਿ ਉਹਨਾਂ ਨੂੰ ਯਕੀਨ ਹੈ ਕਿ ਇਹਨਾਂ ਮੌਤਾਂ ਦਾ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਹੋਵੇਗਾ। ਉਹਨਾਂ ਦੱਸਿਆ ਕਿ ਲੋਕਲ ਮਿਊਜ਼ੀਅਮ ਦਾ ਅਧਿਕਾਰੀ ਰਾਇਲ ਬ੍ਰਿਟਿਸ਼ ਕੋਲੰਬੀਆ ਮਿਊਜ਼ੀਅਮ ਨਾਲ ਰਲ ਕੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜੇ ਕਿਤੇ ਇਹਨਾਂ ਮੌਤਾਂ ਦਾ ਕੋਈ ਰਿਕਾਰਡ ਮਿਲ ਸਕੇ। ਇਹਨਾਂ ਵਿੱਚੋਂ ਕਈ ਬੱਚਿਆਂ ਦੀ ਉਮਰ 3 ਸਾਲ ਸੀ। ਇਹ ਸਕੂਲ ਕਦੇ ਕੈਨੇਡਾ ਦੇ ਰੈਜ਼ੀਡੈਂਸ਼ੀਅਲ ਸਕੂਲ ਸਿਸਟਮ ਵਿੱਚ ਸਭ ਤੋਂ ਵੱਡਾ ਸੀ। ਕੈਸੀਮੀਅਰ ਨੇ ਇੱਕ ਰਿਲੀਜ਼ ਵਿੱਚ ਆਖਿਆ ਕਿ ਸਕੂਲ ਦੇ ਸਾਈਜ਼ ਦੇ ਹਿਸਾਬ ਨਾਲ 500 ਵਿਦਿਆਰਥੀ ਇੱਥੇ ਰਜਿਸਟਰਡ ਸਨ। ਉਹਨਾਂ ਆਖਿਆ ਕਿ ਅਸੀਂ ਸਮਝ ਸਕਦੇ ਹਾਂ ਕਿ ਇਸ ਨਾਲ ਬ੍ਰਿਟਿਸ਼ ਕੋਲੰਬੀਆ ਤੇ ਹੋਰਨਾਂ ਥਾਵਾਂ ਉੱਤੇ ਫਰਸਟ ਨੇਸ਼ਨ ਕਮਿਊਨਿਟੀ ਉੱਤੇ ਕੀ ਅਸਰ ਹੋਵੇਗਾ। ਹੋਰ ਲਾਸ਼ਾਂ ਮਿਲ ਸਕਦੀਆਂ ਨੇ ਕਿਉਂਕਿ ਸਕੂਲ ਦੇ ਮੈਦਾਨ ਅਤੇ ਹੋਰ ਹਿੱਸਿਆਂ ਦੀ ਤਲਾਸ਼ੀ ਲਈ ਜਾਣਾ ਬਾਕੀ ਹੈ। ਉਹਨਾਂ ਨੇ ਅੱਗੇ ਆਖਿਆ ਕਿ ਇੱਕ ਅਜਿਹਾ ਘਟ ਹੈ ਜਿਸ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ ਤੇ ਕੈਮਲੂਪ ਇੰਡੀਅਨ ਰੈਜ਼ੀਡੈਂਸ਼ੀਅਲ ਸਕੂਲ ਦੇ ਦਸਤਾਵੇਜ਼ਾਂ ਵਿੱਚ ਕਦੇ ਇਸ ਦਾ ਜ਼ਿਕਰ ਵੀ ਨਹੀਂ ਕੀਤਾ ਗਿਆ। ਦਰਅਸਲ ਇਹ ਬੱਚੇ ਬ੍ਰਿਟਿਸ਼ ਕੋਲੰਬੀਆ ਵਿੱਚ 1978 ਵਿੱਚ ਬੰਦ ਹੋਏ ਕੈਮਲੂਪਸ ਰੈਜ਼ੀਡੈਂਸ਼ੀਅਲ ਸਕੂਲ ਦੇ ਵਿਦਿਆਰਥੀ ਸਨ। 1863 ਤੋਂ 1998 ਤੱਕ ਲਗਭਗ 1.5 ਲੱਖ ਮੂਲ ਨਿਵਾਸੀ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਤੋਂ ਵੱਖ ਕਰਕੇ ਇੱਥੇ ਰੱਖਿਆ ਗਿਆ ਸੀ। ਇਸ ਦੌਰਾਨ ਬੱਚਿਆਂ ਦਾ ਸਰੀਰਕ ਸ਼ੋਸ਼ਣ ਹੋਣ ਦੇ ਮਾਮਲੇ ਵੀ ਸਾਹਮਣੇ ਆਏ। ਖਬਰਾਂ ਦੇ ਮੁਤਾਬਿਕ ਹੁਣ ਤੱਕ 4100 ਤੋਂ ਜ਼ਿਆਦਾ ਬੱਚਿਆਂ ਦੀ ਪਛਾਣ ਕੀਤੀ ਗਈ ਹੈ ਜਿਨ੍ਹਾਂ ਦੀ ਰਿਹਾਇਸ਼ੀ ਸਕੂਲਾਂ ਵਿੱਚ ਮੌਤ ਹੋਈ ਸੀ। 19ਵੀਂ ਸਦੀ ਤੋਂ 1970 ਦੇ ਦਹਾਕੇ ਤੱਕ ਫਰਸਟ ਨੇਸ਼ਨ ਦੇ 1,50,000 ਤੋਂ ਵੱਧ ਬੱਚਿਆਂ ਨੂੰ ਕੈਨੇਡੀਅਨ ਸਮਾਜ ਵਿੱਚ ਅਪਣਾਉਣ ਦੇ ਪ੍ਰੋਗਰਾਮ ਦੇ ਤੌਰ ਤੇ ਸਰਕਾਰ ਦੇ ਵਿੱਤ ਪੋਸ਼ਣ ਵਾਲੇ ਈਸਾਈ ਸਕੂਲਾਂ ਵਿੱਚ ਪੜ੍ਹਨਾ ਹੁੰਦਾ ਸੀ। ਉਹਨਾਂ ਨੂੰ ਈਸਾਈ ਧਰਮ ਗ੍ਰਹਿਣ ਕਰਨ ਦੇ ਲਈ ਮਜਬੂਰ ਕੀਤਾ ਜਾਂਦਾ ਤੇ ਆਪਣੀ ਮਾਤ ਭਾਸ਼ਾ ਬੋਲਣ ਨਹੀਂ ਦਿੱਤੀ ਜਾਂਦੀ ਸੀ। ਕਈ ਬੱਚਿਆਂ ਨੂੰ ਕੁੱਟਿਆ ਜਾਂਦਾ ਸੀ, ਉਹਨਾਂ ਨੂੰ ਇਤਰਾਜ਼ਯੋਗ ਸ਼ਬਦ ਕਹੇ ਜਾਂਦੇ ਸੀ ਤੇ ਅਜਿਹਾ ਵੀ ਦੱਸਿਆ ਜਾਂਦਾ ਹੈ ਕਿ ਉਸ ਦੌਰਾਨ 6000 ਬੱਚਿਆਂ ਦੀ ਮੌਤ ਹੋ ਗਈ ਸੀ। ਸੱਚ ਅਤੇ ਮੇਲ ਮਿਲਾਪ ਕਮਿਸ਼ਨ ਨੇ 5 ਸਾਲ ਪਹਿਲਾਂ ਸੰਸਥਾ ਵਿੱਚ ਬੱਚਿਆਂ ਨਾਲ ਹੁੰਦੇ ਦੁਰਵਿਵਹਾਰ ਤੇ ਵਿਸਤ੍ਰਿਤ ਰਿਪੋਰਟ ਵੀ ਦਿੱਤੀ ਸੀ। ਕੈਨੇਡਾ ਸਰਕਾਰ ਨੇ 2008 ਵਿੱਚ ਸੰਸਦ ਵਿੱਚ ਮੁਆਫੀ ਮੰਗੀ ਸੀ ਅਤੇ ਸਕੂਲਾਂ ਵਿੱਚ ਬੱਚਿਆਂ ਦੇ ਸਰੀਰਕ ਅਤੇ ਯੌਨ ਸ਼ੋਸ਼ਣ ਦੀ ਗੱਲ ਸਵੀਕਾਰ ਵੀ ਕੀਤੀ ਸੀ। Mr. Speaker, I stand before you today to offer an apology to former students of Indian residential schools. The treatment of children in Indian residential schools is a sad chapter in our history. In the 1870s, the federal government, partly in order to meet its obligations to educate Aboriginal children, began to play a role in the development and administration of these schools. Two primary objectives of the residential school system were to remove and isolate children from the influence of their home, families, traditions, and cultures, and to assimilate them
into the dominant culture. These objectives were based on the assumption that Aboriginal cultures and spiritual beliefs were inferior and unequal. Indeed, some saw it, as was infamously said, to kill the Indian in the child. Today, we recognize that this policy of assimilation was wrong, has caused great harm, and has no place in our country. The Government of Canada built an educational system in which very young children were often forcibly removed from their homes, often taken far from their communities. Many were inadequately fed, clothed, and housed. All were deprived of the care and nurturing of their parents, grandparents, and communities. First Nations, Inuit, and Métis languages and cultural practices were prohibited in these schools. Tragically, some of these children died while attending residential schools, and others never returned home. The government now recognizes that the consequences of the Indian residential schools policy were profoundly negative, and that this policy has had a lasting and damaging impact on Aboriginal culture, heritage, and language. ਤੇ ਹੁਣ ਜਿਹੜੀ ਇਹ ਘਟਨਾ ਦਾ ਖੁਲਾਸਾ ਹੋਇਆ ਇਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਬੱਚਿਆਂ ਦੇ ਪਿੰਜਰ ਮਿਲਣ ਦੀ ਇਹ ਖਬਰ ਦਿਲ ਤੋੜਨ ਵਾਲੀ ਹੈ ਸਾਡੇ ਦੇਸ਼ ਦੇ ਇਤਿਹਾਸ ਦਾ ਸਭ ਤੋਂ ਕਾਲਾ ਤੇ ਸ਼ਰਮਨਾਕ ਹਿੱਸਾ Talk about the heartbreaking news that 215 children were found buried at the former Kamloops residential school. 215 children. Think of their loving families that they were ripped away from. Think of the communities that never saw them again. Think of their hopes, their dreams, their potential, of all they would have accomplished, all they would have become. All of that was taken away. These were children who deserved to be happy. Most of all, they deserved to be safe. As a dad, I can't imagine what it would feel like to have my kids taken away from me. And as Prime Minister, I am appalled by the shameful policy that stole Indigenous children from their communities. Later this afternoon, I'll be talking directly with Ministers Bennett, Miller, and Vandal, and with all ministers about the next and further things we need to do to support survivors and the community. We promised concrete action, and that's how we'll support survivors, families, and Indigenous peoples. ਤੇ ਵੱਖ-ਵੱਖ ਲੋਕ ਹੁਣ ਸ਼ਰਧਾਂਜਲੀ ਦੇ ਰਹੇ ਨੇ ਕੈਨੇਡਾ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸ਼ਰਧਾਂਜਲੀ ਸਮਾਗਮ ਕੀਤੇ ਜਾ ਰਹੇ ਨੇ ਕੈਨੇਡੀਅਨ ਸਰਕਾਰ ਨੇ ਮ੍ਰਿਤਕ ਪਾਏ ਗਏ 215 ਬੱਚਿਆਂ ਨੂੰ ਸ਼ਰਧਾਂਜਲੀ ਦੇਣ ਲਈ ਰਾਸ਼ਟਰੀ ਝੰਡੇ ਨੂੰ ਅੱਧਾ ਝੁਕਾ ਦਿੱਤਾ ਬਚੇ ਹੋਏ ਲੋਕਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਦੇਸ਼ ਦੀਆਂ ਸਾਰੀਆਂ ਸੰਘੀ ਇਮਾਰਤਾਂ ਤੇ ਪੀਸ ਟਾਵਰ ਦੇ ਝੰਡੇ ਅੱਧੇ ਝੁਕਾ ਦਿੱਤੇ ਗਏ 43 ਸਾਲ ਬਾਅਦ ਹੋਏ ਇਸ ਖੁਲਾਸੇ ਤੋਂ ਬਾਅਦ ਵੈਨਕੂਵਰ ਆਰਟ ਗੈਲਰੀ ਦੀਆਂ ਪੌੜੀਆਂ ਤੇ ਇਹਨਾਂ 215 ਬੱਚਿਆਂ ਦੀ ਯਾਦ ਵਿੱਚ 215 ਜੋੜੇ ਬੂਟ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਵੈਨਕੂਵਰ ਦੀ ਆਰਟ ਗੈਲਰੀ ਅੱਗੇ 215 ਬੂਟਾਂ ਦੇ ਜੋੜੇ ਰੱਖੇ ਗਏ ਜਿਨ੍ਹਾਂ ਦੇ ਪਿੰਜਰ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਕੈਮਲੂਪਸ ਦੇ ਇੱਕ ਰੈਜ਼ੀਡੈਂਸ਼ੀਅਲ ਸਕੂਲ ਤੋਂ ਲੱਭੇ ਸਨ ਵੱਖ-ਵੱਖ ਥਾਵਾਂ ਦੇ ਉੱਤੇ ਅਜੇ ਵੀ ਇਹ ਸ਼ਰਧਾਂਜਲੀ ਸਮਾਗਮ ਕੀਤੇ ਜਾ ਰਹੇ ਨੇ ਇੰਡੀਜਨਸ ਕਮਿਊਨਿਟੀ ਨੂੰ ਦਰਵਾਜ਼ਾ ਦਿੱਤਾ ਜਾ ਰਿਹਾ ਹੈ ਪਰ ਜਿਨ੍ਹਾਂ ਦੇ ਬੱਚੇ ਗਏ ਨੇ ਉਹਨਾਂ ਦਾ ਕੀ ਇਹ ਸ਼ਰਧਾਂਜਲੀ ਹਰ ਕਿਸੇ ਵੱਲੋਂ ਦਿੱਤੀ ਜਾ ਰਹੀ ਹੈ ਹਰ ਕਿਸੇ ਨੂੰ ਔਰੇਂਜ ਸ਼ਰਟ ਪਾਉਣ ਦੇ ਲਈ ਕਿਹਾ ਜਾ ਰਿਹਾ ਹੈ ਕਿ ਹਰ ਬੱਚਾ ਮੈਟਰ ਕਰਦਾ ਹੈ ਹਰ ਬੱਚੇ ਦੀ ਜਾਨ ਮੈਟਰ ਕਰਦੀ ਹੈ ਹਰ ਬੱਚਾ ਰਹਿਣ ਦੇ ਯੋਗ ਹੁੰਦਾ ਹੈ ਉਸ ਨੂੰ ਇਸ ਤਰ੍ਹਾਂ ਮਾਰਿਆ ਖਪਾਇਆ ਨਾ ਜਾਵੇ ਹਰ ਬੱਚਾ ਹਰ ਕਮਿਊਨਿਟੀ ਹਰ ਲੋਕ ਰਹਿਣ ਦੇ ਕਾਬਿਲ ਹੁੰਦਾ ਹੈ ਨਸਲਕੁਸ਼ੀ ਇਸ ਨੂੰ ਐਲਾਨਿਆ ਵੀ ਜਾ ਸਕਦਾ ਹੈ ਅੱਜ ਕੈਨੇਡੀਅਨ ਸਮਾਜ ਅੰਦਰ ਬਹੁਤਾਤ ਇੰਗਲਿਸ਼ ਜਾਂ ਫ੍ਰੈਂਚ ਬੋਲਣ ਵਾਲਿਆਂ ਦੀ ਹੈ ਪਰ ਸ਼ਾਇਦ ਇਸ ਤੱਥ ਬਾਰੇ ਗੱਲ ਹੋਈ ਹੁੰਦੀ ਹੈ ਕਿ ਇੱਥੇ ਦੇ ਅਸਲ ਬਾਸ਼ਿੰਦੇ ਜਾਂ ਮੂਲ ਵਾਸੀ ਕੌਣ ਹੈ ਆਓ ਉਹਨਾਂ ਬਾਰੇ ਵੀ ਗੱਲ ਕਰਦੇ ਹਾਂ ਕੈਨੇਡੀਅਨ ਸੰਵਿਧਾਨ ਦੇ ਮੁਤਾਬਿਕ ਇੱਥੇ ਦੇ ਮੂਲ ਨਿਵਾਸੀ ਆਦੀਵਾਸੀ ਕਬੀਲੇ 3 ਤਰ੍ਹਾਂ ਦੇ ਨੇ ਇੰਡੀਅਨ ਆਮ ਤੌਰ ਤੇ ਇਹ ਲੋਕ ਫਰਸਟ ਨੇਸ਼ਨ ਵਜੋਂ ਜਾਣੇ ਜਾਂਦੇ ਨੇ ਤੇ ਦੂਜੇ ਹੁੰਦੇ ਨੇ ਇਨੂਇਟ ਤੇ ਤੀਜੇ ਮੈਟਿਸ ਇਹ 3 ਤਰ੍ਹਾਂ ਦੇ ਲੋਕ ਹਨ ਜੋ ਆਪਣੇ ਵਿਲੱਖਣ ਇਤਿਹਾਸ ਭਾਸ਼ਾ
ਸੱਭਿਆਚਾਰਕ ਅਤੇ ਆਤਮਿਕ ਵਿਸ਼ਵਾਸਾਂ ਵਜੋਂ ਜਾਣੇ ਜਾਂਦੇ ਨੇ, ਜੋ ਕੈਨੇਡੀਅਨ ਮੇਨਸਟ੍ਰੀਮ ਭਾਈਚਾਰੇ ਤੋਂ ਵੱਖਰੇ ਹਨ। ਸਾਲ 2016 ਦੀ ਮਰਦਮਸ਼ੁਮਾਰੀ ਦੇ ਅਨੁਸਾਰ ਕੈਨੇਡਾ ਵਿੱਚ 1.67 ਮਿਲੀਅਨ ਤੋਂ ਵੱਧ ਲੋਕਾਂ ਨੇ ਆਪਣੇ ਆਪ ਨੂੰ ਮੂਲ ਨਿਵਾਸੀ ਵਜੋਂ ਪ੍ਰਭਾਸ਼ਿਤ ਕੀਤਾ, ਜੋ ਕਿ ਆਬਾਦੀ ਦਾ 4.9% ਬਣਦਾ ਹੈ। ਇਹਨਾਂ ਕਬੀਲਿਆਂ ਦੀ ਗਿਣਤੀ 600 ਦੇ ਕਰੀਬ ਹੈ ਤੇ ਇਹਨਾਂ ਦੀਆਂ 11 ਭਾਸ਼ਾਵਾਂ ਅਤੇ 65 ਦੇ ਕਰੀਬ ਉਪਬੋਲੀਆਂ। ਜੇਕਰ ਅੱਜ ਦੀ ਗੱਲ ਕਰੀਏ ਤਾਂ ਪ੍ਰਮੁੱਖ ਤੌਰ ਤੇ ਇਹ ਫ੍ਰੈਂਚ ਜਾਂ ਇੰਗਲਿਸ਼ ਹੀ ਬੋਲਦੇ ਆ ਤੇ ਸ਼ੁਰੂਆਤ ਵਿੱਚ ਸਾਈਬੇਰੀਆ ਰਾਹੀਂ ਹੁੰਦੇ ਹੋਏ ਅਲਾਸਕਾ ਦੇ ਰਾਸਤੇ ਕੈਨੇਡਾ ਪਹੁੰਚੇ ਸਨ। ਕ੍ਰਿਸਟੋਫਰ ਕੋਲੰਬਸ ਵੱਲੋਂ 1492 ਦੇ ਵਿੱਚ ਅਮਰੀਕਾ ਦੀ ਖੋਜ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਯੂਰਪੀਅਨ ਲੋਕ, ਖਾਸ ਕਰਕੇ ਫ੍ਰੈਂਚ ਮਿਸ਼ਨਰੀ ਵੀ ਆਪਣੇ ਧਰਮ ਪ੍ਰਚਾਰ ਦੇ ਮਿਸ਼ਨ ਲਈ ਕੈਨੇਡਾ ਦੀ ਧਰਤੀ ਤੇ ਪਹੁੰਚਣ ਲੱਗ ਗਏ ਸਨ। ਇੱਥੇ ਹੀ ਕੈਨੇਡੀਅਨ ਮੂਲ ਨਿਵਾਸੀਆਂ ਦੀ ਬਰਬਾਦੀ ਦਾ ਆਗਾਜ਼ ਹੋਣਾ ਸ਼ੁਰੂ ਹੋਇਆ। ਯੂਰਪੀਅਨ ਲੋਕਾਂ ਵੱਲੋਂ ਕੈਨੇਡੀਅਨ ਮੂਲ ਨਿਵਾਸੀ ਲੋਕਾਂ ਦੇ ਨਾਲ ਸ਼ੁਰੂਆਤ ਵਿੱਚ ਫੜ ਦਾ ਕਾਰੋਬਾਰ ਸ਼ੁਰੂ ਕੀਤਾ। ਫਰ ਬਦਲੇ ਮੂਲ ਨਿਵਾਸੀ ਲੋਕਾਂ ਨੂੰ ਲੋਹੇ ਨਾਲ ਬਣੇ ਤਿੱਖੇ ਔਜ਼ਾਰ ਦਿੱਤੇ ਜਾਂਦੇ ਸਨ, ਜਿਸ ਨਾਲ ਮੂਲ ਨਿਵਾਸੀ ਲੋਕਾਂ ਦੇ ਲਈ ਸ਼ਿਕਾਰ ਕਰਨਾ ਸੌਖਾ ਹੋ ਗਿਆ ਸੀ। ਹੌਲੀ-ਹੌਲੀ ਫ੍ਰੈਂਚ ਲੋਕਾਂ ਨੇ ਮਕਾਰੀ ਰਾਹੀਂ ਮੂਲ ਨਿਵਾਸੀ ਔਰਤਾਂ ਨੂੰ ਵਰਗਲਾ ਕੇ ਉਹਨਾਂ ਨਾਲ ਵਿਆਹ ਕਰਨੇ ਸ਼ੁਰੂ ਕੀਤੇ। ਵਿਆਹ ਤੋਂ ਬਾਅਦ ਮੂਲ ਨਿਵਾਸੀ ਔਰਤਾਂ ਕੋਲੋਂ ਸਾਰੇ ਕੰਮ ਕਰਵਾਏ ਜਾਂਦੇ ਸਨ ਤੇ ਉਹਨਾਂ ਨੂੰ ਬੱਚੇ ਪੈਦਾ ਹੋਣ ਤੋਂ ਬਾਅਦ ਛੱਡ ਵੀ ਦਿੱਤਾ ਜਾਂਦਾ ਸੀ। ਆਪਣੇ ਬਿਜ਼ਨਸ ਸਥਾਪਿਤ ਕਰਨ ਤੋਂ ਬਾਅਦ ਯੂਰਪੀਅਨ ਲੋਕਾਂ ਨੇ ਮੂਲ ਨਿਵਾਸੀ ਲੋਕਾਂ ਤੋਂ ਫਰ ਖਰੀਦਣੀ ਵੀ ਬੰਦ ਕਰ ਦਿੱਤੀ, ਜਿਸ ਨਾਲ ਮੂਲ ਨਿਵਾਸੀ ਬੇਰੁਜ਼ਗਾਰ ਹੋ ਗਏ। ਇਸ ਤੋਂ ਬਾਅਦ ਉਹਨਾਂ ਨੂੰ ਨਸ਼ਿਆਂ ਵਿੱਚ ਧੱਕ ਦਿੱਤਾ ਗਿਆ। ਮੂਲ ਨਿਵਾਸੀ ਲੋਕਾਂ ਦਾ ਪ੍ਰਮੁੱਖ ਕੰਮ ਮੱਛੀਆਂ ਫੜਨ ਦਾ ਸੀ। ਇਹ ਵੀ ਯੂਰਪੀਅਨ ਲੋਕ ਕਰਨ ਲੱਗ ਪਏ ਅਤੇ ਮੂਲ ਨਿਵਾਸੀ ਲੋਕਾਂ ਦਾ ਦਾਇਰਾ ਇਸ ਕੰਮ ਵਿੱਚ ਵੀ ਸੀਮਿਤ ਕਰ ਦਿੱਤਾ ਗਿਆ, ਜੋ ਅੱਜ ਤੱਕ ਜਾਰੀ ਹੈ। ਇਸੇ ਬੇਰੁਜ਼ਗਾਰੀ ਨੇ ਮੂਲ ਨਿਵਾਸੀਆਂ ਦਾ ਲੱਕ ਤੋੜ ਦਿੱਤਾ। ਇਸ ਤੋਂ ਬਾਅਦ ਆਈ ਉਹਨਾਂ ਦੇ ਬੱਚਿਆਂ ਤੋਂ ਉਹਨਾਂ ਦੀ ਜ਼ੁਬਾਨ, ਬੋਲੀ, ਇਤਿਹਾਸ, ਸੱਭਿਆਚਾਰ ਤੇ ਪਛਾਣ ਖੋਹ ਲੈਣ ਦੀ ਗੱਲ ਤੁਰੀ, ਜੋ ਰੈਜ਼ੀਡੈਂਸ਼ੀਅਲ ਸਕੂਲਾਂ ਰਾਹੀਂ ਸਿਰੇ ਚੜਾਈ ਗਈ। ਕੈਨੇਡਾ ਵਿੱਚ ਪਹਿਲਾ ਰੈਜ਼ੀਡੈਂਸ਼ੀਅਲ ਸਕੂਲ ਓਨਟਾਰੀਓ ਦੇ ਬ੍ਰੈਂਟਫੋਰਡ ਵਿਖੇ 1831 ਚ ਖੁੱਲਿਆ ਸੀ, ਜੋ ਕੈਨੇਡੀਅਨ ਕਨਫੈਡਰੇਸ਼ਨ ਤੋਂ ਪਹਿਲਾਂ ਦੀ ਗੱਲ ਹੈ। ਟਰੁਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਦੇ ਅਨੁਸਾਰ ਰੈਜ਼ੀਡੈਂਸ਼ੀਅਲ ਸਕੂਲ ਪ੍ਰਣਾਲੀ ਵਿੱਚੋਂ ਘੱਟੋ-ਘੱਟ 1,50,000 ਫਰਸਟ ਨੇਸ਼ਨ ਇਨੂਇਟ ਅਤੇ ਮੈਰਿਟਸ ਬੱਚੇ ਲੰਘੇ ਹਨ ਤੇ ਇਹਨਾਂ ਸਕੂਲ ਦੇ ਵਿਦਿਆਰਥੀ ਕੈਥੋਲਿਕ ਚਰਚ ਦੇ ਸਟਾਫ ਦੁਆਰਾ ਜਿਨਸੀ ਤੇ ਮਾਨਸਿਕ ਸ਼ੋਸ਼ਣ ਦੇ ਸ਼ਿਕਾਰ ਵੀ ਹੋਏ। ਅਕਸਰ ਇਹ ਮੂਲ ਨਿਵਾਸੀ ਬੱਚੇ ਇਹਨਾਂ ਸਕੂਲਾਂ ਵਿੱਚ ਕੁਪੋਸ਼ਣ ਜਾਂ ਘਟੀਆ ਰਿਹਾਇਸ਼ੀ ਹਾਲਾਤਾਂ ਵਿੱਚ ਰਹਿੰਦੇ ਸਨ, ਜਿਸ ਕਾਰਨ ਉਹਨਾਂ ਨੂੰ ਛੂਤ ਦੀਆਂ ਬਿਮਾਰੀਆਂ ਵਰਗੀਆਂ ਬਿਮਾਰੀਆਂ ਅਕਸਰ ਲੱਗ ਜਾਂਦੀਆਂ ਸਨ ਤੇ ਕਈਆਂ ਦੀ ਮੌਤ ਹੋ ਜਾਂਦੀ ਸੀ। TRC ਨੇ ਆਪਣੀ ਪੜਤਾਲ ਦੇ ਦੌਰਾਨ ਘੱਟੋ-ਘੱਟ 3200 ਬੱਚਿਆਂ ਦੀਆਂ ਮੌਤਾਂ ਦੀ ਪਛਾਣ ਕੀਤੀ ਹੈ। ਇਹ ਬੱਚੇ ਉਹਨਾਂ ਦੇ ਮਾਪਿਆਂ ਤੋਂ ਜਬਰੀ ਖੋਏ ਜਾਂਦੇ ਸਨ। ਇਹਨਾਂ ਬੱਚਿਆਂ ਨੂੰ ਇਹਨਾਂ ਰੈਜ਼ੀਡੈਂਸ਼ੀਅਲ ਸਕੂਲਾਂ ਵਿਖੇ ਆਪਣੀ ਮਾਂ ਬੋਲੀ ਬੋਲਣ ਤੇ ਸਖਤ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ ਸਨ। ਕੈਨੇਡੀਅਨ ਸਰਕਾਰ ਨੇ 1969 ਦੇ ਵਿੱਚ ਕੈਥੋਲਿਕ ਈਸਾਈ ਮਿਸ਼ਨਰੀਆਂ ਤੋਂ ਇਹਨਾਂ ਦਾ ਪ੍ਰਬੰਧ ਆਪਣੇ ਹੱਥਾਂ ਦੇ ਵਿੱਚ ਲੈ ਲਿਆ। ਹੌਲੀ-ਹੌਲੀ ਇਹ ਸਕੂਲ ਬੰਦ ਕਰ ਦਿੱਤੇ ਗਏ। ਅੱਜ ਵੀ ਇਹਨਾਂ ਕੈਨੇਡੀਅਨ ਮੂਲ ਨਿਵਾਸੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਲਈ ਦੂਰ ਦੁਰਾਡੇ ਜਾਣਾ ਪੈਂਦਾ, ਪੀਣ ਲਈ ਯੋਗ ਪਾਣੀ ਨਹੀਂ ਹੈ, ਰੁਜ਼ਗਾਰ ਦੇ ਵਧੀਆ ਮੌਕੇ ਨਹੀਂ ਹਨ। ਉੱਚ ਸਿੱਖਿਆ ਹਾਸਲ ਕਰਨ ਲਈ ਇਹਨਾਂ ਦੀ ਦਰ ਮਸਾਂ 10% ਹੈ ਤੇ ਅੱਜ ਵੀ ਇਹ ਲੋਕ ਨਸਲਵਾਦ ਦਾ ਸ਼ਿਕਾਰ ਹੋ ਰਹੇ ਨੇ ਤੇ ਅੱਜ ਵੀ ਇਹ ਲੋਕ ਆਪਣੇ ਹੱਕਾਂ ਲਈ ਸੰਘਰਸ਼ ਦੇ ਰਾਹ ਤੇ ਚੱਲ ਰਹੇ ਨੇ। ਇਹ ਵਰਤਾਰਾ ਕਦੋਂ ਤੱਕ ਚੱਲਦਾ ਰਹੇਗਾ, ਫਿਲਹਾਲ ਕਹਿਣਾ ਮੁਸ਼ਕਿਲ ਹੈ। ਤੇ ਹੁਣ ਜਦੋਂ ਕੈਨੇਡਾ ਵਿੱਚ ਇਸ ਕਤਲकांड ਦਾ ਪਤਾ ਲੱਗਿਆ ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਹੁਤ ਸ਼ਰਮਿੰਦਗੀ ਪ੍ਰਗਟ ਕੀਤੀ। ਆਪਣੇ ਦੇਸ਼ ਦੇ ਆਦੀਵਾਸੀ ਲੋਕਾਂ ਦੇ ਕੋਲੋਂ ਮਾਫੀ ਵੀ ਮੰਗੀ। ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਕੈਮਲੂਪਸ ਬ੍ਰਿਟਿਸ਼ ਕੋਲੰਬੀਆ ਵਿੱਚ ਪੁਰਾਣੇ ਰੈਜ਼ੀਡੈਂਸ਼ੀਅਲ ਸਕੂਲ ਵਿੱਚ ਇੱਕ ਸਾਂਝੀ ਕਬਰ ਤੋਂ 215 ਮੂਲਵਾਸੀ ਬੱਚਿਆਂ ਦੇ ਪਿੰਜਰ ਮਿਲਣਾ ਕੈਨੇਡਾ ਦੀ ਗਲਤੀ ਹੈ। ਉਹਨਾਂ ਆਖਿਆ ਕਿ ਕੈਨੇਡੀਅਨਸ ਆਪਣੀਆਂ ਅੱਖਾਂ ਬੰਦ ਕਰਕੇ ਇਹ ਸਭ ਨਹੀਂ ਆਖ ਸਕਦੇ ਕਿ ਇਹ ਸਭ ਨਹੀਂ ਹੋਇਆ। ਕੈਨੇਡੀਅਨਸ ਨੂੰ ਇਹ ਸਵੀਕਾਰ ਕਰਨਾ ਹੋਵੇਗਾ ਕਿ ਦੇਸ਼ ਇਹਨਾਂ ਬੱਚਿਆਂ, ਉਹਨਾਂ ਦੇ ਪਰਿਵਾਰਾਂ ਅਤੇ ਉਹਨਾਂ ਦੀਆਂ ਕਮਿਊਨਿਟੀਜ਼ ਪ੍ਰਤੀ ਆਪਣਾ ਫਰਜ਼ ਨਿਭਾਉਣ ਵਿੱਚ ਅਸਫਲ ਰਿਹਾ। ਕੈਨੇਡੀਅਨਸ ਨੂੰ ਇਹ ਵੀ ਮੰਨਣਾ ਹੋਵੇਗਾ ਕਿ ਪਿਛਲੇ ਹਫ਼ਤੇ ਕੈਮਲੂਪ ਵਿੱਚ ਅਜਿਹੇ ਮੂਲਵਾਸੀ ਬੱਚਿਆਂ ਦੇ ਪਿੰਜਰ ਮਿਲੇ ਜਿਹੜੇ ਬਿਨਾਂ ਕੋਈ ਨਿਸ਼ਾਨ ਛੱਡਿਆਂ ਲਾਪਤਾ ਹੋ ਗਏ। ਇਹ ਬਹੁਤ ਵੱਡੀ ਤਰਾਸਦੀ ਦਾ ਸਾਹਮਣੇ ਆਇਆ ਨਿੱਕਾ ਜਿਹਾ ਹਿੱਸਾ ਹੈ। ਇਸ ਤਰਾਸਦੀ ਬਾਰੇ ਹਾਊਸ ਆਫ ਕਾਮਨਸ ਵਿੱਚ ਹੋਈ ਵਿਸ਼ੇਸ਼ ਬਹਿਸ ਵਿੱਚ ਟਰੂਡੋ ਨੇ ਟਿੱਪਣੀ ਕੀਤੀ ਹੈ। Because children should never have been taken away to those so-called schools, places where they were separated from their families and their communities, places where they faced terrible loneliness, places where they suffered unthinkable abuse. Today, some of the children who were found in Kamloops and who have yet to be found in other places across the country
would have been grandparents or great-grandparents. They would have been elders, knowledge keepers, and community leaders. They are not. And that is the fault of Canada. ਟਰੂਡੋ ਦੇ ਨਾਲ ਹੋਰ ਕਈ ਐਮਪੀਜ਼ ਨੇ ਵੀ ਇਸ ਬਾਰੇ ਟਿੱਪਣੀ ਕੀਤੀ ਹੈ। ਐਮਰਜੈਂਸੀ ਡਿਬੇਟ ਕਰਵਾਈ ਗਈ ਸੀ, ਉਸ ਵਿੱਚ ਬਾਕੀ ਐਮਪੀਜ਼ ਨੇ ਵੀ ਇਹ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਇੱਥੋਂ ਤੱਕ ਕਿਹਾ ਕਿ ਰੈਜ਼ੀਡੈਂਸ਼ੀਅਲ ਸਕੂਲਸ ਨੂੰ ਕ੍ਰਾਈਮ ਸੀਨ ਵਜੋਂ ਟਰੀਟ ਕਰਨਾ ਚਾਹੀਦਾ ਤੇ ਨਾਲ ਹੀ ਹਰ ਰੈਜ਼ੀਡੈਂਸ਼ੀਅਲ ਸਕੂਲ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। Need to, Madam Speaker, block off all residential school sites immediately as active crime scenes so that Indigenous nations, survivors and families can decide how they want to proceed in their search for their loved ones. It should be treated like a crime scene, according to Chief Dennis Meaches from Long Plain First Nation. Stop fighting residential school survivors, including ones from St. Anne's, and provide emergency and ongoing supports for survivors, families, and communities who continue to deal with this trauma as a result of the residential school system. When we think about how our country was founded, it was founded on racism. It was founded on colonialism. And as a result, Indigenous peoples not only have had to deal with this 150 years ago, but continue to deal with it today. We see systemic racism in policing. We see systemic racism in our healthcare system in Canada. And often we look south of the border and seem to think that we're better than people that live in the United States, and we're not. The racism and colonialism that continues to exist in Canada is unacceptable. All Canadians have to take responsibility for that, and all of us have to take action to make sure that we end the racism and colonialism that continues to exist today. Adrian Reynolds George, Agnes Michu, Ambrose Alexander, Annie Frank, Annie Lucy Andrew, Arcel William, Archie Oxim, Bobby Joseph Bell, Carolyn Harris, Christine Jacob, Christine Josephine Joy Joseph, Christine Jules, Clarina Matthew, Eileen Joseph, Florence Morgan, Francis Alec, Francis Maximin, Francis Moses, Frederick Lecamp, George Michel, George Patel, George Perteby, Gertrude James, Gladys Chapman, Henry Lulu, Josephine Louis, John Lecamp, Julian Sharon Dennis, Kathleen Mitchell, Leonard Major, Leslie Lewis, Louise Seymour, Lucine Wimpin, Margaret Falardeau, Marianne Sewell, Mary Francois, Minnie Spy, Nellie Falardeau, Pearl Joe, Peter Michael Perteby, Ronald Frezzi, Rose Adrian, Rosemary Adolph, Sandra Seymour, Shirley Link, Sophie George, Sophie Patel, Theophil Dick Billy, Violet William, Willard Frank William, Willie Joseph. These are some of the children known to have been lost the Kamloops Residential School between 1900 and 1971. The National Center for Truth and Reconciliation, with the guidance of survivors, elders, and knowledge keepers, developed a memorial register to honor the children that never returned home. ਐਨਡੀਪੀ ਨੇਤਾ ਜਗਮੀਤ ਸਿੰਘ ਨੇ ਵੀ ਇਸ ਤੇ ਸਖਤ ਸ਼ਬਦਾਂ ਵਿੱਚ ਟਿੱਪਣੀ ਕੀਤੀ ਹੈ। ਹਾਲਾਂਕਿ ਉਹਨਾਂ ਨੇ ਐਮਰਜੈਂਸੀ ਡਿਬੇਟ ਦੀ ਵੀ ਮੰਗ ਕੀਤੀ ਸੀ। ਉਹਨਾਂ ਨੇ ਤੇ ਹੋਰ ਨਿਊ ਡੈਮੋਕ੍ਰੇਟਸ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਸਵੀਕਾਰੇ ਕਿ ਰੈਜ਼ੀਡੈਂਸ਼ੀਅਲ ਸਕੂਲ ਪਾਲਿਸੀ ਨਸਲਕੁਸ਼ੀ ਤੋਂ ਘੱਟ ਨਹੀਂ। 215 Indigenous kids were found in an unmarked mass grave. Anytime we think about unmarked mass graves, we think about a distant country where a genocide has happened. This is not a distant country. This is here in Canada. And the genocide was against Indigenous people. And it is a genocide that is ongoing. The country is reeling from this loss. People are commemorating and reflecting on this loss across the country. And that is incredibly important. We all are grieving. I grieve with the Indigenous community today. Canada grieves with Indigenous people. And the reality is, this is not a surprise.
This is the reality of residential schools. ਵਿਰੋਧੀ ਧਿਰ ਦੇ ਨੇਤਾ ਐਰਨ ਟੂਲ ਨੇ ਆਖਿਆ ਕਿ ਇਹ ਲੱਭਤ ਕੈਨੇਡਾ ਦੇ ਇਤਿਹਾਸ ਦੇ ਕਾਲੇ ਅਧਿਆਇ ਦੀ ਯਾਦ ਦਿਵਾਉਂਦੀ ਹੈ। ਉਹਨਾਂ ਟਰੁਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਦੇ 6 ਸਿਫਾਰਸ਼ਾਂ ਨੂੰ ਫੌਰੀ ਤੌਰ ਉੱਤੇ ਲਾਗੂ ਕਰਨ ਲਈ ਸਾਰੀਆਂ ਪਾਰਟੀਆਂ ਨੂੰ ਸਹਿਯੋਗ ਕਰਨ ਵਾਸਤੇ ਆਖਿਆ। As a parent, it is devastating to think of 215 children buried by their school and lost for decades. It should also be a shocking reminder of our duty to heal the wounds from this horrific part of our history. Today, I'm writing to the Prime Minister to ask him to take immediate action to address this unspeakable discovery and support the Indigenous communities and our country in mourning. First, we ask the Prime Minister to accelerate the completion of the Truth and Reconciliation Commission's calls to actions number 71 to 76, dealing with missing children. We ask that this be done in partnership with Indigenous communities across the country. The Conservative opposition will support swift and immediate efforts to help give families and communities closure and a time for healing. Reconciliation is about building trust. It's about action. It's about calls to action. That's why I'm saying to him today, as opposition leader, on calls to action 71, 76, let's have a plan to show the country by Canada Day we will be en route to meeting those calls to action. And people can judge me by how I commit to delivering as opposed to announcing like our current Prime Minister. BC ਦੀ ਪਾਰਲੀਮੈਂਟ ਦੇ ਵਿੱਚ ਵੀ ਇਸ ਸੰਬੰਧੀ ਐਮਰਜੈਂਸੀ ਡਿਬੇਟ ਕਰਵਾਈ ਗਈ। BC ਦੇ ਵਿੱਚ ਇਹ ਘਟਨਾ ਵਾਪਰੀ ਸੀ। BC ਦੇ ਵਿੱਚ ਇਹ ਪਿੰਜਰ ਮਿਲੇ ਨੇ ਤੇ BC ਦੇ ਪ੍ਰੀਮੀਅਰ ਜੌਨ ਹੋਲਗਨ ਨੇ ਵੀ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। BC ਦੇ ਪ੍ਰੀਮੀਅਰ ਨੇ ਕਿਹਾ ਕਿ ਇਹ ਸਭ ਨਿੰਦਣਯੋਗ ਹੈ। ਫਿਰ ਉਹਨਾਂ ਨੇ ਪ੍ਰਧਾਨ ਮੰਤਰੀ ਟਰੂਡੋ ਦੇ ਨਾਲ ਫੋਨ ਤੇ ਵੀ ਗੱਲਬਾਤ ਕੀਤੀ ਹੈ। ਦੋਹਾਂ ਵਿਚਾਲੇ ਰੈਜ਼ੀਡੈਂਸ਼ੀਅਲ ਸਕੂਲ ਵਿਸ਼ੇ ਅਵਸ਼ੇਸ਼ ਮਿਲਣ ਸੰਬੰਧੀ ਚਰਚਾ ਵੀ ਹੋਈ ਹੈ। ਦੋਹਾਂ ਨੇ ਗੱਲਬਾਤ ਕੀਤੀ ਹੈ ਕਿ ਇਸ ਮਾਮਲੇ ਵਿੱਚ ਹੁਣ ਅੱਗੇ ਕਿਹੜੇ-ਕਿਹੜੇ ਕਦਮ ਚੁੱਕੇ ਜਾਣ। With a heavy heart. Like all British Columbians, I was horrified to hear reports of an unmarked mass grave on the grounds of the residential school in Kamloops. Although there are no words that can describe how that feels for survivors, words, it seems, must be spoken. And today, this House has an opportunity to look back over the history, the tragic history that is not just a moment in time, but a live history of our situation here in Canada and here in British Columbia. Because for survivors of the residential school atrocities, they live it every day. Their children are also living it, and their grandchildren are living it. It is not something that happened in the past. It is something that is going on right now. And the events in Kamloops over the weekend bring that home graphically to all British Columbians, all Canadians, and indeed the international community. Survivors most assuredly feel grief, they feel heartache, and they feel outrage. Children taken from their homes and sent to who knows where without any notice and told they could not speak their language, they could not practice their culture, oftentimes beaten, oftentimes sexually abused. Impossible to imagine in 2021, yet that is the history of the residential schools in our country. The Residential School Settlement Agreement in 2007 led to the establishment of the Truth and Reconciliation Commission, which in 2015 made 94 calls to action. Many of them are in the letters, the mandate letters of ministers on this side of the House, as they were in the mandate letters of the previous government. They're there because these calls to action are not just a nice thing to do. This is the least we can do to try and do what we can to make amends for a period in time that lives with us to this very day. ਹਰ ਕਿਸੇ ਵੱਲੋਂ, ਹਰ ਕਿਸੇ ਉਮੀਦਵਾਰ ਵੱਲੋਂ, ਪਾਰਟੀ ਵੱਲੋਂ, ਹਰ ਕਿਸੇ ਨੇਤਾ ਦੇ ਵੱਲੋਂ, ਹਰ ਕਿਸੇ ਕਮਿਊਨਿਟੀ ਦੇ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ। ਕਰਾਊਨ ਇੰਡੀਜਨਸ ਮੰਤਰੀ ਕੈਰੋਲਿਨ ਬੈਨਟ ਨੇ ਫਿਰ ਐਲਾਨ ਕੀਤਾ ਕਿ ਰੈਜ਼ੀਡੈਂਸ਼ੀਅਲ ਸਕੂਲ ਵਿੱਚ ਮਰੇ ਮੂਲ ਵਾਸੀ ਬੱਚਿਆਂ ਦੀਆਂ ਹੋਰ ਕਬਰਾਂ ਲੱਭਣ ਦੇ ਲਈ ਉਹਨਾਂ ਦੀਆਂ ਯਾਦਗਾਰਾਂ ਬਣਾਉਣ ਦੇ ਲਈ ਫੈਡਰਲ ਸਰਕਾਰ $27 ਮਿਲੀਅਨ ਦੀ ਰਕਮ ਇੰਡੀਜਨਸ ਕਮਿਊਨਿਟੀਜ਼ ਵਿੱਚ ਵੰਡਣ ਲਈ ਤਿਆਰ ਹੈ।
ਬੈਨਟ ਨੇ ਆਖਿਆ ਕਿ ਜਿਹੜੇ ਫਰਸਟ ਨੇਸ਼ਨ ਕਬਰਾਂ ਦੀ ਭਾਲ ਕਰਵਾਉਣੀ ਚਾਹੁੰਦੇ ਨੇ, ਯਾਦਗਾਰਾਂ ਬਣਾਉਣੀਆਂ ਚਾਹੁੰਦੇ ਨੇ, ਉਹਨਾਂ ਨੂੰ ਇਹ ਜਾਣਕਾਰੀ ਦੇ ਦਿੱਤੀ ਜਾਵੇਗੀ ਕਿ ਉਹ ਇਹ ਫੰਡ ਕਿਵੇਂ ਹਾਸਲ ਕਰ ਸਕਦੇ ਨੇ। ਉਹਨਾਂ ਇਹ ਵੀ ਆਖਿਆ ਕਿ ਇਹ ਫੰਡ ਜਲਦ ਵੰਡੇ ਜਾਣਗੇ। ਇਸ ਦੇ ਨਾਲ ਹੀ ਪੁਰਾਣੇ ਰੈਜ਼ੀਡੈਂਸ਼ੀਅਲ ਸਕੂਲਾਂ ਦੀਆਂ ਸਾਈਟਸ ਉੱਤੇ ਇਸ ਤਰ੍ਹਾਂ ਦੀਆਂ ਗੁੰਮਨਾਮ ਕਬਰਾਂ ਲੱਭਣ ਲਈ ਖੁਦਾਈ ਕਰਵਾਉਣ ਦੀ ਵੀ ਮੰਗ ਕੀਤੀ ਜਾ ਰਹੀ ਹੈ। ਬੈਨਟ ਨੇ ਆਖਿਆ ਕਿ ਇੰਡੀਜਨਸ ਕਮਿਊਨਿਟੀਜ਼ ਇੱਕ ਤੱਟ ਤੋਂ ਦੂਜੇ ਤੱਟ ਤੱਕ ਮਦਦ ਦੇ ਲਈ ਮੰਗ ਕਰ ਰਹੀਆਂ ਹਨ ਤੇ ਸਾਡੀ ਸਰਕਾਰ ਉਹਨਾਂ ਦੀ ਮਦਦ ਲਈ ਹਾਜ਼ਰ ਹੈ। There was money that the NCTR needed to begin the work on the death, burial, and cemetery registry, and they are doing that work. There was a request that before we dispersed the remaining funding, that we had to engage with communities and experts and survivors to design that program such that in those principles that I just iterated. And so with the help of former Commissioner Marie Wilson, we have done that work, and now we are ready today to communicate with family, with the communities themselves. If they want to begin that work, we are there to respond and get them the funding they need to do the work. Minister Bennett, can you share part of that response in French as well? We have, or Minister Miller? Oui, c'est un engagement avec les communautés, les survivantes pour le dessin et les principes de la subvention pour le travail, pour déterminer et la recherche dans chaque communauté. Maintenant, aujourd'hui, nous avons un programme pour subventionner les communautés pour leur travail dans une manière de leur vœu. 40 ਸਾਲ ਪਹਿਲਾਂ ਘਟੀ ਇਸ ਘਟਨਾ ਦੀ ਸੱਚਾਈ ਅੱਜ ਸਾਹਮਣੇ ਆਈ ਹੈ। ਨਿੱਕਾ ਜਿਹਾ ਹਿੱਸਾ ਸਾਹਮਣੇ ਆਇਆ। ਅੱਗੇ ਬਹੁਤ ਕੁਝ ਹੋਣਾ ਬਾਕੀ ਹੈ। ਹਰ ਕੋਈ ਇਨਸਾਫ ਦੀ ਮੰਗ ਕਰ ਰਿਹਾ, ਖੁਦਾਈਆਂ ਕਰਨ ਦੀ ਮੰਗ ਕਰ ਰਿਹਾ ਤੇ ਸਰਕਾਰ ਵੱਲੋਂ ਫੰਡਸ ਦੀ ਮਦਦ ਦੀ ਮੰਗ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ ਮਦਦ ਦੀ ਮੰਗ ਕੀਤੀ ਜਾ ਰਹੀ ਹੈ, ਮੁਆਵਜ਼ਿਆਂ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇਹ ਮੁਆਵਜ਼ੇ ਕਾਫੀ ਨਹੀਂ ਹਨ ਇੱਕ ਕਮਿਊਨਿਟੀ ਦੇ ਲਈ, ਇੱਕ ਕੌਮ ਦੇ ਲਈ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ ਸਾਡੀਆਂ ਸਾਰਿਆਂ ਦੀਆਂ ਭਾਵਨਾਵਾਂ, ਅਰਦਾਸਾਂ ਮੂਲ ਵਾਸੀ ਲੋਕਾਂ ਦੇ ਨਾਲ ਹੈ ਤੇ ਕਿਸੇ ਵੀ ਕਮਿਊਨਿਟੀ ਲਈ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਨਸਲਕੁਸ਼ੀ ਤੋਂ ਘੱਟ ਨਹੀਂ। ਇਹ ਮਨੁੱਖਤਾ ਲਈ ਬਹੁਤ ਹੀ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਇਸ ਤਰ੍ਹਾਂ ਦੀ ਦਿਲ ਦਹਿਲਾ ਦੇਣ ਵਾਲੀ ਖੋਜ ਮੌਕੇ ਇੰਡੀਜਨਸ ਕਮਿਊਨਿਟੀ ਦੇ ਦੁੱਖ ਵਿੱਚ ਅਸੀਂ ਵੀ ਸ਼ਾਮਿਲ ਹਾਂ, ਅਸੀਂ ਵੀ ਉਹਨਾਂ ਦੇ ਨਾਲ ਹਾਂ। ਧੰਨਵਾਦ।